नवी जगह लभी आप बड़ी लाया भी मित्रा गैंग लग पी रोटियां उठ रात बड़ी गल्लां करदा ना दिन की होता है तेन दस दिन चल चली जजी कह डे कोई नी दिखा मेन है ना मेन किसी का फोन आया इन धक्या उठा पैन डे है इन बाद कैमरा खुल गया कुत्ते खानी बड़ी होनी है उठना ही पैना उठता इन्ना डबला कैम हो इस चीज ना ही होन डाया सैर करनी पैनी है उठता फिर टाइम भी कहना है मामा अपन काम बड़े अज अज सारी सब गैंग की पार्टी करनी मैं कहते सारे खड़ना सारे ए टू जैड उठता चली यारा सैर न मुंडे निकले पै जे अज 8 बजे ही निकले जे पर सैर नहीं मिस करनी कोई गल नहीं अज आ बंदे ने मैनू लेट किया पर इन मैं नाल लैके आया मैं कोई नहीं पता चल एकदम सूत्र आ गया तू पर यह कि अच्छे 2 घंटे लेट आते अच्छे कम उन्हें पछा पै जाने सारे है ना नहीं तो जे 6 बजे उठे होंगे मतलब कि बाहर निकल आते गुरु महाराज का पाठ भी कर लेना ही तो गड्डी भी धोती जानी है ना तो बाकी बंदे हटे कम चलते रहने गल सबर यही भी चीज़ है कल अं ब्याह भी गए ना तो अं करते करते बहुत लेट हो गए तो राह च ट्रैफिक मिल पी सू पर फिर भी मैं कभी छेती कितने खेच देनी या कला नहीं पैदा हूँ कोई गल नहीं यार जो लेट हो गए फिर कि गल है ना तो उत्थे जाके पूरा इंजॉय किया ब्याह भी है ना रोटी पानी छकिया तो उत्थे उत्थे ये कुछ थोड़ा लेट आ गया बाद चो ही है ना ये चीज़ होती कि सबर रखना बड़ा जरूरी है कि जे कई बार तुम भी लेट शेट हो जाते खिजा ना करो अज के टाइम हर एक बंदा कला बड़ा वा उत्थे भावें पहुँच के बाद मेरे का वेट करता रहे इतने घर दिन की भारी बनाई होंगी है जराबा नहीं लभदियाँ बूट कि रास्ते मेरे आ भी हटा बता क्या कहनी गोठी पिछले नहीं दिखती तेन हूं पता लगा सरपंच चीजा विखा दी वेखी वेखी साग लगती उधर गुरु इधर वाहेगुरु मेहर करे जिनी इधर इधर है ना इन्नी इधर होर पासे बननी जी मित्रों इस पासे एड्डी वीडी कोठी बनाई आप अजे तो कुछ नहीं बनया है अरे स्टार्टिंग बाबे कर पैना व्यू चेक करो तुम अज धोंद ना बाबे इदा ना व्यू जरा फिर नहीं आ रहा हूँ भाई है क्या बात है सही गल कल तो बदल बहुत आ रहा कल निकल जाना अज अज भी औखा ही नहीं बदल उड़े यार सूरज देवता निकल आया जी निकल आया फिर हूँ ओके रिपोर्ट होना ही काम हूँ चाह पीनू जी करना बाग च बह के नाल मिठा खान गुरु जिन्ना मर्जी परहेज कर लीए जे करा कर मिठा खाधा जाए तो फिर चल सो चल ही कम रहा सारा दिन है ना परहेज आप नहीं कर सकते मैं कर सकता जे मैं वाले करवा ना मैं तुम सही गल दसा फिर मैं परहेज कर लिना ही जे मैं इधर रहा फिर नहीं फिर मैं एक फिर नहीं तेन मैं उधर खड़ना जो वेखी कमरा सट कराया मैं कल दस दस कमरा तो क्यों सट कराया मैं मतलब गलों में बजा करिए सड़े रात में आप कहते करना ही तो आ गए हैं इधर ही पै गए बस भाई भाई 12 बजे फिर रह गए मित्रा सैर करके 11 बजे आ गए जी टाइम कितना है कि 9 बज गए नहीं तो अं 9 बजे तो जिम जाना है अज नहीं आप गए अं 1.25 घंटा 45 मिनट रेडी इधर अपनी ओट्स भी रेडी है ओट्स खा के चली गए मित्रा गुरु महाराज का आप पाठ भी कर लिया जी है ना हरमन ने नहाना ही टाइम लगना ही तो मैं फिर उन्होंने सोचा कि आप पाठ कर ली गुरु महाराज का है ना ये
ਜਿਹੜੇ ਭਰਾ ਨਹੀਂ ਨਾ ਕਰਦੇ ਜ਼ਰੂਰ ਕਰਿਆ ਕਰੋ ਜਾਣ ਮੇਰੀਏ। ਸਿਰਫ ਰੱਬ ਨਾਲ ਆਪਣਾ ਮੇਲ ਮਿਲਾਪ ਦਾ ਇੱਕੋ ਜ਼ਰੀਆ ਆਪਣੇ ਕੋਲ ਇਹੀ, ਜਾਂ ਗੁਰਦੁਆਰਾ ਸਾਹਿਬ ਜਾ ਕੇ ਅਰਦਾਸ ਬੇਨਤੀ ਕਰ ਲਾਂਗੇ ਅਤੇ ਪਾਠ ਕਰਕੇ ਮਹਾਰਾਜ ਨਾਲ ਇੱਕ ਗੱਲਬਾਤ ਤੁਸੀਂ ਕਰ ਸਕਦੇ। ਮੇਰੇ ਹਿਸਾਬ ਨਾਲ ਜਿਹੜੀ ਚੀਜ਼ ਮੈਂ ਸੋਚਦਾ ਵਾਂ, ਤੁਸੀਂ ਜਿਹੜੇ ਵੀ ਧਰਮ ਨੂੰ ਮੰਨਦੇ ਜੇ ਨਾ, ਤੁਸੀਂ ਜ਼ਰੂਰ ਜਾਇਆ ਕਰੋ ਅਤੇ ਪਾਠ ਜ਼ਰੂਰ ਕਰਿਆ ਕਰੋ, ਹੈ ਨਾ। ਗੁਰੂ ਮਹਾਰਾਜ ਤੋਂ ਬਿਨਾਂ ਆਪਾਂ ਕਾਹੇ ਯੋਗੇ ਨਹੀਂ ਗਏ। ਤੁਹਾਨੂੰ ਸਹੀ ਗੱਲ ਦੱਸਾਂ, ਆਪਣੇ ਇੱਕ ਸਾਹ ਲੈਣ ਦੀ ਔਕਾਤ ਨਹੀਂ ਹੈਗੀ। ਇੱਕ ਸਾਹ ਵੀ ਆਪਾਂ ਜਿਹੜਾ ਖਿੱਚਦੇ ਨੇ ਅੰਦਰ ਨੂੰ ਬਾਹਰ ਨਹੀਂ ਕੱਢ ਸਕਦੇ ਜੇ ਉਹਦੀ ਮੇਰਾ ਰਹਿਮਤਾਂ ਨਾ ਹੋਵੇ। ਅਤੇ ਸ਼ੁਕਰ ਮਨਾਇਆ ਕਰੋ ਕਿ ਰੱਬ ਨੇ ਆਪਾਂ ਨੂੰ ਹੱਥ ਪੈਰ ਸਹੀ ਸਲਾਮ ਦਿੱਤੇ। ਜਿਹਨਾਂ ਦੇ ਵਿਚਾਰਿਆਂ ਦੇ ਹੱਥ ਪੈਰ ਨਹੀਂ ਹੈਗੇ ਉਹਨਾਂ ਨੂੰ ਪੁੱਛ ਕੇ ਉਹ ਕਿੰਨੇ ਦੁਖੀ, ਜਿਹਦੇ ਹੱਥ ਹੀ ਨਹੀਂ ਹੈਗੇ ਉਹ ਰੋਟੀ ਨਹੀਂ ਖਾ ਸਕਦਾ ਆਪਣੇ ਹੱਥਾਂ ਨਾਲ, ਹੈ ਨਾ। ਉਤੋਂ ਵੱਡਾ ਮੇਰੇ ਸਾਨੂੰ ਕੋਈ ਦੁੱਖ ਨਹੀਂ ਆ। ਅਤੇ ਜਿਹਨਾਂ ਦੇ ਮੇਰੇ ਨੂੰ ਹੱਥ ਪੈਰ ਸਹੀ ਸਲਾਮ ਦਿੱਤੇ ਫਿਰ ਵੀ ਆਪਣੀ ਜ਼ਿੰਦਗੀ ਤੋਂ ਤੰਗ ਪਰੇਸ਼ਾਨ ਪਿੱਟਦੇ ਰਹਿੰਦੇ ਆ ਨਾ, ਅਤੇ ਮੈਂ ਨਾ ਤੁਸੀਂ ਫਿਰ ਵੀ ਸੁੱਖ ਜੀ ਉਹਨਾਂ ਬੰਦਿਆਂ ਤੋਂ। ਸ਼ੁਕਰਾਨਾ ਕਰਿਆ ਕਰੋ ਮਾਲਕ ਦਾ ਕਿ ਸਰੀਰ ਸਾਡਾ ਤੰਦਰੁਸਤ ਆ, ਹੱਥ ਪੈਰਾਂ ਦੇ ਸਹੀ ਸਲਾਮਤ ਆ, ਅਤੇ ਦੋ ਟਾਈਮ ਦੀ ਰੋਟੀ ਤਾਂ ਆਪਣੇ ਹੱਥ ਨਾਲ ਖਾ ਲੈਂਦੇ ਜੇ ਨਾ। ਸੋ ਮੇਰੀ ਜਾਣ ਗੁਰਦੁਆਰਾ ਸਾਹਿਬ ਜ਼ਰੂਰ ਜਾਇਆ ਕਰੋ ਅਤੇ ਪਾਠ ਜ਼ਰੂਰ ਕਰਿਆ ਕਰੋ। ਚਲੀਏ ਫਿਰ ਸਰਪੰਚਾਂ ਦਾ, ਵੇਖੀਏ ਹਾਲ ਚਾਲ ਕੀ ਆ, ਉੱਠੇ ਕਿ ਨਹੀਂ ਉੱਠੇ ਸੱਜਣ ਆਪਣੇ ਹੈ। ਆਪਾਂ ਦੇ ਨਹਾ ਧੋ ਕੇ ਤਿਆਰ ਹੋ ਗਏ, ਆਪਾਂ ਦੇ ਖੇਤੀਆਂ ਤਿਆਰ ਹੀ ਆ। ਉੱਧਰ ਸਰਪੰਚ ਹੋਣੀ ਕਮਰਾ ਸੈੱਟ ਕਰਕੇ ਬੈਠੇ, ਉੱਧਰ ਕਹਿੰਦੇ ਸਾਡਾ ਜੀ ਨਹੀਂ ਲੱਗਦਾ ਸਾਰਾ ਦਿਨ ਨੂੰ ਬਾਹਰ ਹੀ ਕੱਢ ਦਿੰਦਾ ਹੈ। ਮਾਤਾ ਵੀ ਕਹਿਣ ਡੀ ਪਰਸੋਂ ਮੈਨੂੰ, ਮਾਤਾ ਕਹਿੰਦੀ ਤੂੰ ਪੁੱਤ ਆਉਂਦਾ ਨਹੀਂ ਆ ਹੈ। ਉਹ ਗੱਲ ਪਤਾ ਕੀਤੀ ਜਾਣੀ ਮੇਰੀ, ਇੱਥੋਂ ਨਿਕਲੀ ਤਾਂ ਇੱਥੇ ਆ ਗਏ, ਫਿਰ ਸਾਰਾ ਕੁਝ ਕਰ ਦਈਦਾ ਹੈ ਨਾ। ਸਾਰਾ ਦਿਨ ਇੱਥੇ ਪਾਰਕ 'ਚ ਬਹਿ ਜਾ, ਉਹ ਕਰ ਲਾ, ਆਹ ਕਰ ਲਾ, ਹੈ ਨਾ। ਅਤੇ ਹੁਣ ਉੱਥੇ ਕਮਰਾ ਸੈੱਟ ਕਰਾਇਆ, ਹੁਣ ਇੱਕ ਹੋਰ ਚੀਜ਼ ਕਰਕੇ ਅਸੀਂ ਕਮਰਾ ਪੜਦਾ ਕਿਉਂ ਸੈੱਟ ਕਰਾਇਆ, ਜਿਹੜੀ ਬਿਜਲੀ ਗੱਲ ਆ। ਰਾਤ ਨੂੰ ਲੇਟ ਆਈਦਾ, ਮਾਤਾ ਗੱਪਾ ਫੇਰਦੀ ਫਿਰ ਉਹਨੂੰ, ਅਸੀਂ ਚੁੱਪ ਕਰਕੇ ਟਾਈਮ ਸਿਰ ਮਾਤਾ ਨੂੰ ਕਹਿੰਦਾ ਕਰਨਾ ਅਸੀਂ ਆ ਗਏ ਹਾਂ, ਅਸੀਂ ਚੁੱਪ ਕਰਕੇ ਉੱਧਰ ਆ ਗਏ, ਪੈ ਜਾ ਕਹਿੰਦਾ ਰਾਤ ਨੂੰ ਆਹ ਅੱਜ ਕੰਮ ਕਰਨਾ ਚਾਹੀਦਾ। ਲੈ ਵੀ ਕਾਲੇ ਨਹੀਂ ਡਟੇ ਕੱਲ੍ਹ ਦੇ ਦਿਨ, ਇੱਕ ਹੋਰ ਲਾ ਜਾਣਾ ਮੈਨੂੰ ਲੱਗਦਾ ਰੋੜੀ ਕੁੱਟਦਿਆਂ ਕੁੱਟਦਿਆਂ, ਜੋ ਇਹ ਟਰੋੜਾ ਹਰਮਣਾ ਸਾਰਾ ਮੈਂ ਚੁਕਾ ਤਾ, ਮੈਂ ਕਰਨ ਨੱਪ ਦੋ ਗੱਲੀ ਤੁਸੀਂ, ਹੈ ਨਾ। ਲੈ ਵੀ ਮਿੱਤਰਾ ਪਹੁੰਚ ਗਏ ਯਾਰ, ਨਹੀਂ ਕਰੇ ਤੇ ਵੇਖੀਏ ਸਰਪੰਚ ਨੇ ਕਿਹੜਾ ਕਮਰਾ ਸਾਡੇ ਲਈ ਰੈਡੀ ਕੀਤਾ ਹੈ। ਚੱਲ ਵੇ ਭਾਈ ਉੱਤਰ ਫਿਰ। ਲੈ ਵੀ ਮਿੱਤਰਾ, ਬੜੇ ਵੀਰਾਂ ਭਰਾਵਾਂ ਦੇ ਮੈਸੇਜ ਆਉਣ ਡੇ ਆ ਜਦੋਂ ਦੇ ਬਲੌਗ ਦੁਬਾਰਾ ਸ਼ੁਰੂ ਕੀਤੇ, ਬਾਈ ਘਰ ਦਾ ਕੰਮ ਕਿੰਨਾ ਕੁ ਹੋ ਗਿਆ ਵਿਖਾ ਦਿਓ। ਜਾਣ ਮੇਰੀ ਘਰ ਦਾ ਕੰਮ ਅੰਦਰ ਦਾ ਨਿੱਕਾ ਮੋਟਾ ਹੋ ਹੀ ਜਾਣ ਡਿਆ, ਜਿੱਦਾਂ ਪਲਸਤਰ 'ਤੇ ਲੱਗੇ ਹੁਣ ਤਕਰੀਬਨ, ਜ਼ਿਆਦਾ ਕੰਮ ਪਲਸਤਰ 'ਤੇ ਜ਼ੋਰ ਦਿੱਤਾ ਵਾ, ਅਤੇ ਇੱਕ ਪਾਸਾ ਦਿੜ ਗਿਆ ਸੀ ਅਤੇ ਇੱਕ ਪਾਸਾ ਦਿੜ ਵਾਲਾ ਰਹਿ ਗਿਆ ਸੀ। ਉਹ ਦਿੜ ਕੇ ਦੁਬਾਰਾ ਬਣਾਉਣ ਡੇ ਹੁਣ, ਉਹ ਤੁਹਾਨੂੰ ਮੈਂ ਵਿਖਾਉਂਦਾ, ਦੁਬਾਰਾ ਦਿੜ ਕੇ ਬਣਾਉਣਾ ਪਿਆ ਇੱਕ ਪਾਸਾ। ਉਹਦੇ 'ਤੇ ਬਹੁਤ ਟਾਈਮ ਲੱਗ ਗਿਆ, ਸਾਡਾ ਮਹੀਨਾ ਡੇਢ ਮਹੀਨਾ ਉੱਚੀ 'ਤੇ ਦੁਬਾਰਾ ਖਰਾਬ ਹੋਇਆ, ਅਤੇ ਤਾਂ ਕਰਕੇ ਫਿਰ ਮੈਂ ਸ਼ੋਟ ਲਏ ਨਹੀਂ। ਮੈਂ ਕਿਹਾ ਥੋੜ੍ਹਾ ਜਿਹਾ ਬਣ ਜੇ, ਕਿਉਂਕਿ ਪਹਿਲਾਂ ਸਾਰਿਆਂ ਨੇ ਵੇਖਿਆ ਫਿਰ ਬੰਦਾ ਇੱਕੋ ਚੀਜ਼ ਤੋਂ ਬੋਰ ਜਿਹਾ ਹੋ ਜਾਂਦਾ, ਯਾਰ ਰੋਜ਼ ਘਰ ਵੀ ਖਾਈ ਜਾਂਦੇ, ਹੈ ਨਾ। ਬਾਕੀ ਥੱਲੇ ਵਾਲੇ ਹੁਣ ਫਰਸ਼ ਪੈ ਜਾਣੇ ਆ, ਥੋੜ੍ਹਾ ਜਾਂਦਾ ਉੱਤੇ ਵਾਲਾ ਫਰਸ਼ 'ਤੇ ਉਹਨਾਂ ਨੇ ਪਾ ਤਾ ਸੀ, ਥੱਲੇ ਰੂੜੀ ਵਾਲੀ ਕੁੱਟ ਕੇ ਪਾਈ ਆ, ਹੈ ਨਾ। ਅਤੇ ਪਲਸਤਰ 'ਤੇ ਚੱਲਦਾ ਪਿਆ ਕੰਮ, ਦਰਵਾਜ਼ਾ ਚੇਂਜ ਕੀਤਾ ਅੰਦਰ ਵਾਲਾ, ਉਹ ਬਿਲਕੁਲ ਸੈਂਟਰ 'ਚ ਕਰਨ ਡੇ, ਪਹਿਲਾਂ ਉੱਥੇ ਸੀ ਉਹ ਪਾਸੇ, ਹੁਣ ਵੀ ਆਹ ਵੀ ਅੱਜ ਵੀ ਦੇੜਨ ਡੇ ਇਹਨੂੰ ਦੇੜ ਕੇ, ਅਤੇ ਹੁਣ ਇਹਨੂੰ ਪਲਸਤਰ ਪਲੁਸਤਰ ਕਰਨਗੇ, ਹੈ ਨਾ। ਅਤੇ ਬਾਹਰ ਉਹ ਪਾਸਾ ਵੀ ਦੇੜਨਾ ਪਿਆ, ਕਿਉਂਕਿ ਪਹਿਲਾਂ ਰਸੋਈ ਸੀ ਉੱਥੇ, ਰਸੋਈ ਦੇੜ ਕੇ ਹੁਣ ਜਿੱਦਾਂ ਦੀ ਚੀਜ਼ ਇਸ ਪਾਸੇ ਬਣੀ ਆ, ਆਹ ਚੀਜ਼ ਇੱਦਾਂ ਦੀ ਚੀਜ਼ ਇਸ ਪਾਸੇ ਵੀ ਬਣਨੀ, ਹੈ ਨਾ। ਅਤੇ ਆਹ ਸਾਰਾ ਕੁਛ ਗਾੜੀਆਂ ਦੇੜ ਜਾਣਾ ਵਾ, ਅਤੇ ਫਿਰ ਲੁੱਕ ਨਿਕਲ ਕੇ ਆਊਗੀ। ਹਾਂ ਵੀ ਗੋਰੀ ਗੱਡੀ ਤੋਂ ਲੱਗੇ ਜੇ, ਵੱਟ ਕੱਢਣੇ ਇੱਕ ਵਾਰ, ਬਹੁਤ ਜਲਦੀ ਗੰਦੀ ਹੋਈ। ਇੱਧਰ ਨਹੀਂ ਤੂੰ ਵੱਡੀ ਨਾਲੀ ਤੋਂ, ਉਹ ਨਹੀਂ ਨਹੀਂ ਧੋਪ ਜਾਣਾ ਵਾ, ਇਹਨਾਂ ਨੂੰ ਗੋਹਾ ਲੱਗਾ, ਉਹ ਉੱਦਾਂ ਜਾਈ ਲੱਗਣ ਡੀ ਗੱਡੀ। ਅਤੇ ਆਹ ਸ਼ੈੱਡ ਬਾਅਦ 'ਚੋਂ ਦੇੜਾਂਗੇ, ਪਹਿਲਾਂ ਨਵੇਂ ਸ਼ੈੱਡ ਪਾਉਣੇ ਪੈਣੇ ਆ, ਨਵੇਂ ਸ਼ੈੱਡ ਪਾ ਕੇ ਫਿਰ ਇਹਨਾਂ ਨੂੰ ਦੇੜਾਂਗੇ। ਸੋ ਆਹ ਸਰਪੰਚ ਨੇ ਕਮਰਾ ਤਿਆਰ ਕਰਤਾ ਕੱਲ੍ਹ ਨੂੰ, ਇੱਧਰ ਬੈੱਡ ਬੁੱਡ ਲਾਤਾ ਯਾਰ ਹੁਣ, ਹੈ ਅਲਮਾਰੀ ਦੀ ਮੋਰੀ ਸੈੱਟ ਕਰਤੀ ਆ, ਕੁਝ ਕੱਪੜੇ ਆਪਾਂ ਇੱਧਰ ਰੱਖ ਲੈਣੇ ਆ, ਹੈ ਨਾ। ਅਤੇ ਪੂਰਾ ਮਾਹੌਲ ਬਣਾਇਆ ਕਰਨਾ ਹੁਣ, ਰਬਤ ਗਈਆਂ ਵਾਲਿਆ ਲੱਖਾਂ ਬੋਲਦਾ ਨਹੀਂ ਪਾਣੀ ਦੇ, ਬਹੁਤ ਵੱਡੀ ਨਾਲੇ ਧੁੱਪਣੀ ਗੱਡੀ, ਅਸੀਂ ਚਿੰਮ ਚੱਲੇ ਅਸੀਂ ਬਰਨਾ ਲੈਣ ਚੜ ਗਿਆ ਹੈ, ਦੱਸਦਾ ਨਹੀਂ ਹੈ, ਕਹਿੰਦਾ ਮੈਨੂੰ ਤੂੰ ਵਿੱਚ ਨਹੀਂ ਪਾਉਣਾ ਉੱਤੇ ਚੜ ਜਾਣਾ ਹੈ, ਦੱਸਦਾ ਨਹੀਂ ਮਾਲਕ ਤੂੰ ਹੀ ਆ ਭਰਾ ਹੈ, ਹੈ ਨਹੀਂ ਚਾਹੀਦੇ ਕੱਪੜੇ, ਕੁੱਕ ਕੱਪੜੇ ਕੱਪੜੇ ਸਵਾ ਦੇ ਤੂੰ, ਹਾਂ ਆਇਆ ਥੱਲੇ ਹੁਣ ਆਜਾ, ਆਜਾ ਆਜਾ ਆਜਾ, ਮਾਰਸ਼ਲ ਮਾਰਸ਼ਲ ਇੱਧਰ ਇੱਧਰ ਆਜਾ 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 ਆਜਾ, ਇੱਧਰ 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 ਮਾਰ, ਇੱਧਰ ਇੱਧਰ ਆਜਾ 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 ਇੱਧਰ ਆਜਾ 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 ਆਜਾ, ਡਰਦਾ ਯਾਰ ਤੂੰ ਤਾਰ ਦੋ ਬੰਦਾ ਟਹਿਲਦਾ ਝੋਟੇ ਤੁਰ ਕੇ ਤੁਰੇ ਆਉਂਦੇ ਹੈ।
ਵੀ ਮਿੱਤਰਾ ਗੁਰੂ ਮਹਾਰਾਜ ਦਰਸ਼ਨ ਮਿਲੇ ਆਪਾਂ ਕਰ ਲਏ ਜੇ ਤੇ ਹੁਣ ਸਿੱਧਾ ਪਹੁੰਚਣਗੇ ਯਾਰ ਹੁਣੀ ਜਿਮ ਚ ਮਾਰਨਗੇ ਜ਼ੋਰ ਤੇ ਸ਼ਾਮਾਂ ਨੂੰ ਪਾਰਟੀ ਤੇ ਜਾਊ ਵੀ ਸਾਰੀ ਜ਼ਬਲ ਗੈਂਗ ਸਾਰੀ ਹੈ ਬਾਪੂ ਖੜੀ ਹੈ ਜੀ ਯਾਰ ਹਨਾ ਬਾਪੂ ਸੱਜੀ ਆਪਣੀ ਉਹਨੂੰ ਕਹਿਣਾ ਚਲਾ ਚੱਲੀ ਆਇਆ ਹਨਾ ਗੱਡੀਆਂ ਦੋ ਲੈ ਜਾਵਾਂਗੇ ਅੱਜ ਚੱਲਦੇ ਸ਼ਾਮਾਂ ਵੀ ਗੁਰੂ ਮਹਾਰਾਜ ਦਰਸ਼ਨ ਤੇ ਕਰ ਲਏ ਅਸੀਂ ਗੱਲਾਂ ਬਾਤਾਂ ਕਰਦੇ ਆਉਂਦੇ ਸੀ ਤੇ ਮੈਂ ਇੱਕ ਚੀਜ਼ ਸੋਚਦਾ ਹੁੰਦਾ ਵਾਂ ਕਿ ਕਈ ਬੰਦੇ ਥੋੜ੍ਹੇ ਜਿਹੇ ਫੇਮ ਨਾਲ ਨਾ ਬੜੀ ਹਵਾ 'ਚ ਆ ਜਾਂਦੇ ਆ ਅਤੇ ਉਹ ਤੋਂ ਬਾਅਦ ਜਦੋਂ ਥੋੜ੍ਹੇ ਜਿਹੇ ਉਹ ਡਿੱਗਦੇ ਨਾ ਫਿਰ ਅਸੀਂ ਸੋਚਦੇ ਹੁੰਦੇ ਕਿ ਰੱਬ ਜੇ ਕਿਸੇ ਨੂੰ ਕੋਈ ਚੀਜ਼ ਦਿੰਦਾ ਨਾ ਬੜੀ ਸੋਚ ਸਮਝ ਕੇ ਦਿੰਦਾ ਵਾ ਮੈਂ ਹਰਮੰਨਾ ਇੱਕ ਦਿਨ ਗੱਲਾਂ ਕਰਨ ਡਿਆ ਬੈਠਾ ਕਿ ਜੇ ਇਹ ਥੋੜ੍ਹੀ ਜਿਹੀ ਫੇਮ ਨਾ ਇੰਨੀ ਹਵਾ 'ਚ ਆ ਗਈ ਆ ਅਤੇ ਜੇ ਇਹਨਾਂ ਨੂੰ ਮਾਸਾ ਵੱਧ ਮਿਲ ਜਾਂਦੀ ਨਾ ਉਹਦੇ ਬੰਦੇ ਨੂੰ ਬੰਦਾ ਨਹੀਂ ਸਮਝਣਾ ਕਮਲੇ ਹੋਣਾ ਇਹ ਰੱਬ ਨਾ ਇਹ ਬੜਾ ਬੇਅੰਤ ਆ ਇਹ ਜੇ ਕਿਸੇ ਨੂੰ ਕੋਈ ਚੀਜ਼ ਦਿੰਦਾ ਨਾ ਬੜੀ ਸੋਚ ਸਮਝ ਕੇ ਦਿੰਦਾ ਵਾ ਹਨਾ ਕਿ ਉਹਦੀ ਬਕਾਤ ਕਿੱਥੋਂ ਤੱਕ ਆ ਕਿੱਦਾਂ ਦਾ ਭਾਂਡਾ ਉਹ ਹਨਾ ਮਹਾਰਾਜ ਉੱਥੇ ਕੀ ਰੱਖਦਾ ਪਤਾ ਨਹੀਂ ਗੱਲ ਹੁੰਦੀ ਹਨਾ ਬੜੀ ਗਲਤ ਗੱਲ ਆ ਯਾਰ ਮੈਂ ਪਹਿਲਾਂ ਜ਼ਿਆਦਾ ਗਲਤ ਆ ਜਿਮ ਚ ਆਉਣਾ ਹੁੰਦਾ ਨਾ ਕੱਪੜੇ ਚਾਹੀਦੇ ਪਾ ਗਿਆ ਕਰੋ ਕਿਹਣੀ ਪੀਣੀ ਪਜਾਮੀ ਪਾਈ ਆ ਤੇ ਸਾਡੇ ਮੁੰਡੇ ਵੇਖ ਕੇ ਹੋ ਗਏ ਜਦਾਂ ਹੀ ਆ ਲੈ ਵੀ ਮੈਂ ਤਰ੍ਹਾਂ ਹੀ ਪਹੁੰਚ ਗਏ ਜਿਮ ਤੇ ਅਸੀਂ ਹੁਣ ਲਾਉਣ ਲੱਗੇ ਐਕਸਰਸਾਈਜ਼ ਵਰਕਆਊਟ ਕਰਨ ਲੱਗੇ ਅਸੀਂ ਹੁਣ ਤੁਹਾਨੂੰ ਮਿਲਦੇ ਥੋੜ੍ਹੇ ਟਾਈਮ ਤੱਕ ਲਿਆਓ ਇਹ ਕਿੱਡਾ ਸਮਾਨ ਕਿਹੜਾ ਗੋਲੀ ਕਿੱਡਾ ਖਾਈਏ ਸੱਚ ਸਮਾਨ ਮਤਲਬ ਸਮਾਨ ਯਾਰ ਉਹ ਗੱਲ ਨਾ ਇਹ ਸੋਚ ਦੀ ਗੱਲ ਹੁੰਦੀ ਆ ਮੇਰੇ ਸਮਾਨ ਦਾ ਮਤਲਬ ਇਹ ਆ ਕਿ ਬੈਕ ਕੱਢੋ ਪ੍ਰੀ ਵਰਕਆਊਟ ਕੱਢੋ ਸ਼ੇਕਰ ਕੱਢੋ ਹਨਾ ਤੇ ਜਿਹੜੇ ਹੁਣ ਜਿਹਨਾਂ ਨੇ ਸੋਚਣਾ ਨਾਈਟ ਉਹਨਾਂ ਨੇ ਸਮਾਨ ਨੂੰ ਦੂਜੇ ਪਾਸੇ ਲੈ ਜਾਣਾ ਤੇ ਸੋਚਦੇ ਗੱਲ ਲੈਣਾ ਉਹਨਾਂ ਮੁਲਕ ਅੱਧੀ ਇਹ ਵੀਡੀਓ ਪਾ ਕੇ ਅੱਧੀ ਹੋਰ ਜੋੜ ਦੇਣੀ ਇਹ ਬੜਾ ਕੰਮ ਚੱਲ ਰਿਹਾ ਅੱਜ ਕੱਲ੍ਹ ਵਰਕਆਊਟ ਹੋ ਗਿਆ ਜੀ ਯਾਰ ਦਾ ਓਕੇ ਰਿਪੋਰਟ ਜਿਮ ਸਾਰਾ ਖਾਲੀ ਤੇ ਵਰਕਆਊਟ ਲਾਉਂਦਾ ਇੰਨਾ ਨਜ਼ਾਰਾ ਆਉਂਦਾ ਨਾ ਮੈਂ ਨਾ ਕੱਲ੍ਹ ਨੂੰ ਗੱਲਾਂ ਹੀ ਹੋ ਜਾਂਦੀਆਂ ਹਰਮਨ ਨੂੰ ਚੱਲ ਗਿਆ ਸਰਪੰਚ ਹੋਣਾਂ ਨੇ ਗੱਡੀਆਂ ਗੁੱਡੀਆਂ ਧੋਣੀਆਂ ਹੋ ਗਏ ਇਹ ਨਹੀਂ ਆਏ ਅੱਜ ਅਤੇ ਸੋ ਯਾਰ ਉਹਨੇ ਇਕੱਲੇ ਲੜੇ ਪਏ ਹਰਮਨ ਨੇ ਸੌਦਾ ਪੱਤਾ ਖੜਨਾ ਘਰੇ ਤਾਂ ਕਰਕੇ ਅਤੇ ਆਪਣਾ ਵਰਕਆਊਟ ਗਾਏ ਬਾਈਸੈਪ ਦਾ ਆਪਾਂ ਕਰ ਲਿਆ ਜੀ ਓਕੇ ਰਿਪੋਰਟ ਹੁਣ ਲਾਵਾਂਗੇ ਮੱਠਾ ਮੱਠਾ ਪੇਟ ਬੜਾ ਸੋਹਣਾ ਸ਼ਡਿਊਲ ਬਣਿਆ ਪਿਆ ਜਾਣ ਮੇਰੀ ਇਹ ਹੋਰ ਵਧੀਆ ਕਰ ਦੇਣਾ ਬਾਬੀ ਕਿਰਪਾ ਨਾਲ ਮੈਂ ਸਵੇਰੇ ਹੁਣ ਉੱਠ ਕੇ ਨਾ ਸੈਰ ਵੀ ਹੋਣ ਡਿਆ ਪਈ ਹੈ ਹਨਾ ਰਨਿੰਗ ਸ਼ੁਰੂ ਕਰਨੀ ਬਸ ਮਿੱਠੀ ਮਿੱਠੀ ਅਤੇ ਜਮਾਂ ਨਾ ਨੈਚੁਰਲ ਕੰਮ ਚੱਲਣ ਡਿਆ ਮਤਲਬ ਕਿ ਇੱਕ ਸਕੂਪ ਪ੍ਰੋਟੀਨ ਦਾ ਪੀਣ ਡਿਆ ਮੈਂ ਅਤੇ ਬਾਕੀ ਰੋਟੀ ਰਾਟੀ ਫੁੱਲ ਓਕੇ ਰਿਪੋਰਟ ਕਰਕੇ ਖਾਣ ਡਿਆ ਹਨਾ ਬਸ ਇਹ ਆ ਕਿ ਜਦੋਂ ਥੋੜ੍ਹੀ ਰੋਟੀ ਕਢਾਤੀ ਹੈ ਨਾ ਅਤੇ ਫਿਰ ਜਮਾਂ ਕੰਮ ਓਕੇ ਹੋਣਾ ਹੁਣ ਰਾਤ ਨੂੰ ਨਾ ਵਧੋ ਵਧੀ ਰੋਟੀ ਖਾਧੀ ਜਾਂਦੀ ਇੱਕ ਵਿਆਹ ਆ ਜਾਂਦੇ ਕੱਲ੍ਹ ਵਿਆਹ 'ਤੇ ਵੀ ਓਕੇ ਰਿਪੋਰਟ ਖਾਧਾ ਪੀਤਾ ਗਿਆ ਹਨਾ ਫੁੱਲ ਹੀ ਤਾਂ ਕਰਕੇ ਹੁਣ ਰਾਤ ਨੂੰ ਕੈਫੇ ਬਹਿ ਜਾਈਦਾ ਉੱਥੇ ਕੌਫੀ ਕਾਫੀ ਪੀਤੀ ਜਾਂਦੀ ਪਰ ਇਹ ਕਿ ਵਰਕਆਊਟ ਆਪਾਂ ਜੇ ਠੋਕ ਕੇ ਲਾਉਂਦੇ ਹਾਂ ਮਗਰ ਆਪਣੇ ਮਤਲਬ ਕਿ ਬੋਡੀ ਨੂੰ ਪੂਰਾ ਐਂ ਰਗੜਾਂਗੇ ਹਨਾ ਮਿਹਨਤ ਕਰਨ ਲੱਗਿਆ ਐਂ ਲਵੇ ਨਾ ਪੂਰਾ ਐਂ ਓਕੇ ਰਿਪੋਰਟ ਕਰਾਂਗੇ ਅਤੇ ਜੋ ਮਰਜ਼ੀ ਖਾਈ ਜਿਓ ਹੈ ਭਾਵੇਂ ਕੱਚ ਵੀ ਖਾ ਜਿਓ ਵੀ ਭੱਜ ਜੂਗਾ ਤਾਂ ਜ਼ਰੂਰ ਮੇਰਾ ਭਰਾ ਵਰਕਆਊਟ ਜ਼ਰੂਰ ਕਰਿਆ ਕਰੋ ਆਪਣੇ ਆਪ ਨੂੰ ਯਾਰ ਆਪਣੇ ਆਪ ਨੂੰ ਟਾਈਮ ਦਿਆ ਕਰੋ ਜਾਣ ਮੇਰੀ ਮੈਂ ਸਹੀ ਗੱਲ ਦੱਸਾਂ ਨਾ ਆਪਣੇ ਆਪ ਨੂੰ ਟਾਈਮ ਦੇਣਾ ਸ਼ੁਰੂ ਕਰ ਦਿਉ ਆਪਣੀ ਸਿਹਤ ਨੂੰ ਆਪਣੇ ਕੰਮ ਨੂੰ ਆਪਣੇ ਪਰਿਵਾਰ ਨੂੰ ਆਪਣੇ ਜਿਹੜੇ ਸੱਜਣ ਮਿੱਤਰ ਤੁਹਾਡੇ ਖਾਸ ਆ ਤੁਹਾਡੇ ਨਾਲ ਵਧੀਆ ਕਰਦੇ ਪ੍ਰੇਮ ਪਿਆਰ ਹੈ ਨਾ ਉਹਨਾਂ ਨੂੰ ਟਾਈਮ ਦੇਣਾ ਸ਼ੁਰੂ ਕਰ ਦਿਉ ਤੁਹਾਡੀ ਬਹਿਜਾ ਬਹਿਜਾ ਹੀ ਹੈ ਨਾ ਅਤੇ ਸਭ ਤੋਂ ਮੇਨ ਗੱਲ ਗੁਰੂ ਘਰ ਜ਼ਰੂਰ ਜਾਇਆ ਕਰੋ ਮੇਰੀ ਜਾਨ ਕਰੋ ਚੈੱਕ ਤੁਸੀਂ ਹੈ ਅੱਜ ਹੈਗਾ ਸੀ ਬਾਈਸੈਪ ਦਾ ਵਰਕਆਊਟ ਮੈਂ ਓਕੇ ਰਿਪੋਰਟ ਹੋਇਆ ਪਿਆ ਮੈਂ ਤਸੱਲੀ ਕਰਾਈ ਜੇ ਮੈਂ ਡੋਲੇ ਦੀ ਅਜੇ ਮੇਰੇ ਫੋਰ ਆਰਮ ਲੱਗਣ ਵਾਲੇ ਆ ਉਹਦਾ ਵਰਕਆਊਟ ਮੈਂ ਹੁਣ 3 ਸੱਟ ਜਾਂਦੀ ਰਾਂ ਲਾ ਕੇ ਜਾਊਂਗਾ ਆ ਜਾਓ ਵਰਕਆਊਟ ਕਰਕੇ ਯਾਰ ਹੁਣੀ ਤਾਂ ਬਹਿ ਕੇ ਧੁੱਪੇ ਸੱਜਣਾਂ ਦੀ ਵੇਟ ਕਰਨ ਡੇ ਆ ਜੇ ਹਰਮਨ ਪਹਿਲਾਂ ਆ ਗਿਆ ਹਰਮਨ ਨੇ ਚੱਲ ਜਾਣਾ ਵਾ ਜੇ ਸ਼ੱਬੇ ਵੀਰ ਹੋਣੀ ਆ ਗਏ ਉਹਨਾਂ ਨੇ ਚੱਲ ਜਾਣਾ ਵਾ ਹੈਂ ਆਪਾਂ ਤਾਂ ਕੱਚੇ ਨੱਥ ਗਏ ਨਾ ਓਏ ਕੱਲ੍ਹ ਤੋਂ ਗੱਡੀ ਆਪਣੀ ਲੈ ਕੇ ਆਇਆ ਕਰਨੀ ਆਪਾਂ ਹੈਂ ਹੁਣ ਤਾਂ ਕੱਚੇ ਲੱਗਦਾ ਗੁਰੂ ਇਹਨਾਂ ਨੇ ਹੈਂ ਬਹਿ ਜਾ ਪਾਪਾ ਭਰ ਮੇਰਾ ਮਿੱਤਰਾ ਬੰਦਾ ਸਾਡਾ ਆ ਗਿਆ ਚੱਲੇ ਯਾਰ ਹੁਣੀ ਘਰੇ ਘਰੀ ਜਾ ਕੇ ਡਾਈਟ ਸ਼ਾਈਟ ਛਕਦੇ ਇੱਕ ਵਾਰ ਹੈ ਤੇ ਗੱਡੀਆਂ ਗੁੱਡੀਆਂ ਧੋਈਏ ਗੱਡੀਆਂ ਧੋਈਏ ਤੇ ਸ਼ਮੀ ਪਾਰਟੀ ਵੀ ਵੀ ਜਾਏਗੇ ਭਾਈ ਅੱਜ ਮੈਂ ਗਿਆ ਸੌਦਾ ਜੀ ਲੈਣ ਚੱਲ ਆਹ ਰਹਿ ਪੰਚ ਨਹੀਂ ਕੱਢੇ ਜਾਂਦੇ ਇਹ ਵਟ ਗੱਡੀਆਂ ਦੇ ਹੈ ਦੱਸਦੇ ਨਹੀਂ ਜੀ ਮੈਂ ਨਾ ਓਕੇ ਰਿਪੋਰਟ ਕਰਾਈ ਜਾਂਦੇ ਆ ਇੱਧਰ ਵੇਖ ਕਹਨੂੰ ਗੱਲਾਂ ਕਰਾ ਦੇ ਗੱਡੀ ਦੀ ਜਾਂ ਮੰਨੇ ਅੰਡੇ ਰਾਤੀ ਸੱਤ ਲੈ ਵੀ ਇੱਧਰ ਸਰਪੰਚ ਨੂੰ ਤੇ ਮੈਂ ਨਾ ਕਹਨੂੰ ਗੱਲਾਂ ਕਰਾਤੀਆਂ ਤੇ ਓਕੇ ਰਿਪੋਰਟ ਪਰ ਗੱਡੀ ਇੱਥੇ ਫੇਰ ਗੰਦੀ ਹੋ ਜਾਣੀ ਯਾਰ ਹੈ ਹੁਣ ਤਾਂ ਚਲਾਉਣ ਜੀ ਨਹੀਂ ਕਰਨਾ ਥੋੜ੍ਹੇ ਦਿਨ ਜਿੰਨੀ ਚਮਕਾ ਦੀ ਤੁਸੀਂ ਮੈਂ ਜਿੰਨੀ ਚਮਕਾ ਦੀ ਹੁਣ ਕੱਢਣ ਨੂੰ ਜੀ ਨਹੀਂ ਕਰਨਾ ਪਰ ਇੱਥੇ ਫੇਰ ਗੰਦੀ ਹੋ ਜਾਣੀ ਮੈਂ ਨਾ ਸਰਪੰਚ ਹੁਣ ਕੱਲ੍ਹ ਨੂੰ ਗੱਲਾਂ ਕਰਾਤੀਆਂ ਡਾਇਵਰ ਵੀ ਸਟਾਰਟ ਕੀਤੀ ਲੱਗਦਾ ਵੀ ਧੋਣਗੇ ਅੱਜ ਹਾਂ ਆਉਂਦੀ ਆ ਦਰਿਆਲੇ ਵਰਨਾ ਬਾਹਰ ਲੱਗੀ ਆ ਫਾਰਮ ਦੇ ਆਉਂਦੇ ਭਾਈ ਸਰਪੰਚ ਬਾਰੀ ਬੰਦ ਕਰੀ ਲੇਕਿਨ ਉੱਠ ਬਾਬੂ ਬੜਾ ਆ ਸ਼ੈਡ ਆਪਾਂ ਇਸ ਮਹੀਨੇ ਦੇ ਵਿੱਚ ਵਿੱਚ ਤਿਆਰ ਕਰ ਦੇਣਾ ਜੋ ਮਰਜ਼ੀ ਹੋ ਜਾਏ ਲੈਂਟਰ ਪਾਏ ਕਰਾਂਗੇ ਇਹੋ ਜਾਣਾ ਗੱਡੀਆਂ ਸਿੱਧੀਆਂ ਅੰਦਰ ਆੜਾ ਮਾੜਾ ਮਾੜਾ ਘੱਟਾ ਪੈਂਦਾ ਆਉਂਦੇ ਆਉਂਦੇ ਬਜਾ ਆਉਂਦੇ
ਜਿਹੜਾ ਮਾੜਾ ਮੋਟਾ ਘੱਟਾ ਪੈਂਦਾ ਇਹ ਵੀ ਨਹੀਂ ਜਾਇਆ ਕਰੂਗਾ। ਹੁਣ ਨਹੀਂ ਟਾਕੀ ਮਾਰਨੀ ਪੈਣੀ ਆ ਟੈਰਾਂ ਟੋਰਾਂ ਨੂੰ, ਸਰਪੰਚ ਨੇ ਗੱਡੀਆਂ ਦੇ ਵਾਟੀ ਵੇਲੇ ਕੱਢਦੇ ਆ ਤੇ ਹੈਂ ਨਹੀਂ ਓਕੇ ਰਿਪੋਰਟ। ਮੈਂ ਤੈਨੂੰ ਕਿਹਾ ਤਾਂ ਧੋਦਾ ਕਰਿਆ ਕਰੋ ਗੁਰੂਆ, ਚੀਜ਼ਾਂ ਨਹੀਂ ਜੇ ਬਣਦੀਆਂ ਹੈਂ ਝੋਟਾ ਆ ਵੇ ਟਾਇਰ ਚਮਕਣ ਡੇ ਵੇ ਤੇ ਨਿੱਕਾ ਵੇ ਕਿਦਾਂ ਡਿਆ ਦੂ ਅਦੂ ਕਾਲੇ ਕਾਲੇ ਕਰਤੇ ਨਿੱਕੇ ਨੇ ਹੈ ਨਿੱਕੇ। ਮੈਂ ਐਂਡ ਕਰਾਤਾ ਗੁਰੂਆ ਚਿੱਤ ਖੁਸ਼ ਕਰਤਾ ਸਹੁੰ ਲੱਗਿਆ ਤੂੰ ਤੇ ਹੈਂ ਗੁਰੂਆ, ਕਾਹਨੂੰ ਗੱਲਾਂ ਕਰਾਤੀ ਇੱਧਰ ਵੇ ਹੈਂ ਨਹੀਂ ਸਹੀ ਇੱਧਰ ਗੁਰੂਆ ਇੱਧਰ ਲੁੱਕ ਮੈਂ ਸਭ ਇੱਧਰ ਇੱਧਰ ਗੁਰੂਆ ਬਸ ਆਪਣਾ ਕਦੇ ਸ਼ੈਡ ਹੋਵੇ ਨਾ ਗੱਡੀਆਂ ਵਾਲਾ ਕਿਤੇ ਸਾਰੀਆਂ ਧੋਤੀਆਂ ਗੱਡੀਆਂ ਲੱਗ ਰਹੀਆਂ ਸਾਫ਼। ਉਹ ਕਿੱਥੇ ਕਿਹੜੀ ਡਰਾਈਵਰ ਚਲਾ ਲੈਂਦੇ ਆ ਕੋਈ ਨੀ। ਉਹ ਪੁੱਤ ਕੀ ਆ ਖੰਘ ਲੱਗ ਗਈ ਆ ਹੈਂ ਅਰੇ ਹਾਂ ਲੈ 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 ਹਾਂ ਹਾਂ ਲੈ ਮਿੱਤਰਾ ਕਹਿੰਦੇ ਆਤੀ ਕਰਾਤੀ ਬੰਦਿਆਂ ਨੇ ਅੱਜ ਇਹਨੂੰ ਤਾਂ ਗੱਲਾਂ ਪਾਣੀ ਵੱਜਣਾ ਜਿੰਨਾ ਇਹਦੀ ਸੋਹਣੀ ਪੀਪੀਐਫ ਹੋਈ ਨਾ ਪਾਣੀ ਮਾਰੋ ਤੇ ਗੱਡੀ ਸਾਫ਼ ਇਹ ਤੇ ਪੂਰਾ ਪੀਪੀਐਫ ਦਾ ਇਹੋ ਤੇ ਫਾਇਦਾ। ਉਹ ਆਪਾਂ ਪ੍ਰਾਣੀ ਸਾਰ ਨੂੰ ਕਰਾ ਦੇਣੀ ਹੈ ਨਾ ਉਹ ਕੱਲੀ ਰਹਿ ਮੰਨੇ ਨੇ ਸੁੱਕਾ ਕੱਪੜਾ ਮਾਰਤਾ ਪਿੱਛੇ ਹੈਂ ਗਿੱਲਾ ਕਰਕੇ ਮਾਰਨਾ ਮਾੜਾ ਜਿਹਾ ਮਿੱਟੀ ਲੱਗ ਜੂਗੀ ਸੌਖੀ ਕੜਾ ਲਾ ਦੇ ਜਾਣ ਕੜਾ ਕੜੇ ਹੱਥ ਨਾ ਮਾਰ ਕੜੇ ਹੱਥ ਨਾ ਮਾਰ ਦੂਜਾ ਹੱਥ ਮਾਰ ਲਾ। ਅੱਛਾ ਪੰਜਾਂ ਸ਼ੈਂਪੂ ਵਾਲੀ ਬੋਤਲ ਵੀ ਲਿਆ ਦੇਣਾ ਨਵੀਂ ਹੈ ਨਾ ਪਾਲਸ਼ ਵਧੀਆ ਡਰਾਂ ਮਾਰਨ ਵਾਲੀ ਉੱਦਾਂ ਦੀ ਆਪਾਂ ਦੂਜੀ ਵੀ ਲੈ ਕੇ ਆਉਣੀ ਪਾੜ ਫੋਮ ਵਾਸ਼ ਵਾਲਾ ਨਹੀਂ ਲਾਈਟ ਸਪਰੇ ਉਹ ਲੈ ਕੇ ਆਉਂਦੇ ਹਾਂ ਜਿੱਦਾਂ ਨੰਬਰ ਸਰ ਗਿਆ ਨਾ ਅੱਜ ਜਾਣਾ ਤਾਂ ਹੈਗਾ ਪਰ ਅੱਜ ਆਪਾਂ ਪਾਰਟੀ 'ਤੇ ਜਾਣਾ ਅੱਜ ਤੁਹਾਨੂੰ ਅੱਜ ਤੁਸੀਂ ਗੱਡੀਆਂ ਧੋਤੀਆਂ ਤੁਹਾਨੂੰ ਫਿਰ ਤੁਹਾਨੂੰ ਤੁਹਾਡੀ ਪਾਰਟੀ ਸਾਰਿਆਂ ਦੀ ਅੱਜ ਹੈਗੀ ਵੀ ਇਹੋ ਜਿਹੀ ਥਾਂ 'ਤੇ ਨਾ ਜਗ੍ਹਾ ਬੜੀ ਘੈਂਟ ਤੁਹਾਨੂੰ ਖਾ ਲੈਣਾ ਅੱਜ ਮੈਂ ਹਾਂ ਨਵੀਂ ਜਗ੍ਹਾ ਲੱਭੀ ਆਪਾਂ ਬੜੀ ਘੈਂਟ ਆ ਆਪਣਾ ਉਹਦੇ ਸੱਜਣ ਆ ਉਹਨੇ ਖੋਲਿਆ ਜਗਾੜ ਜਿਹਾ ਬੜਾ ਘੈਂਟ ਆ ਨਹੀਂ ਸੱਚੀ ਗੁਰੂ ਬੜੀ ਘੈਂਟ ਚੀਜ਼ ਬਣੀ ਉਹ ਮੈਂ ਇੱਕ ਦਿਨ ਗਿਆ ਸੀ ਅਤੇ ਉੱਦਣ ਵੇਖ ਕੇ ਆਇਆ ਮੈਂ ਉਹ ਕੀ ਨਾ ਕਿੱਥੇ ਪੁੱਤ ਅਜਾ ਅਜਾ ਕਿੱਦਾਂ ਉਹ ਵੇ ਤੈਨੂੰ ਪਿਆ ਕਹਿੰਦਾ ਨਾਲ ਹੀ ਭੌਂਕਣ ਡਿਆ ਪੈਂਦੇ ਵੇਲਾ ਅਤੇ ਹੋਰ ਉਹਨੂੰ ਇਹ ਹੁੰਦਾ ਮੈਨੂੰ ਪਿਆਰ ਕਰੋ ਕੀ ਮਿੱਤਰਾ ਨਾਲ ਤਾਂ ਅਮਰੂਦ ਦਾ ਆਨੰਦ ਮਾਣਦੇ ਹੈ ਘਰ ਦੀ ਚੀਜ਼ ਘਰ ਦੀ ਹੁੰਦੀ ਹੈ ਨਾਲ ਦਾਲ ਨਾਲ ਰੋਟੀਆਂ ਦਾ ਡੱਬਾ ਹੀ ਲਿਆਉਂਦਾ ਜੀ ਆਂਡੇ ਲਿਆ ਯਾਰ ਆਉਂਦੇ ਲੈਣ ਗਏ ਉਸਤਾਦ ਜੀ ਖਾਈਏ ਰੋਟੀ ਫਿਰ ਤਾਂ ਚੱਲੀਏ ਆਪਾਂ ਰੋਟੀ ਹਿਸਾਬ ਨਾਲ ਖਾਇਓ ਪਾਰਟੀ ਜਾਣਾ ਆਪਾਂ ਭੁੱਖ ਬੜੀ ਲੱਗੀ ਸਵੇਰ ਦੀ ਲੈ ਵੀ ਮਿੱਤਰਾ ਗੈਂਗ ਲੱਗ ਪਈ ਰੋਟੀਆਂ 'ਤੇ ਹੈ ਗੱਡੀਆਂ ਧੋ ਦੋ ਕਮਲੇ 'ਚ ਲੱਗੇ ਰੋਟੀਆਂ ਉੱਤੇ ਖਾ ਲਿਆ ਕਰੋ ਭਰਾਵਾ ਹੈਂ ਭੁੱਖੇ ਢਿੱਡ ਕੰਮ ਕਰੀ ਜਾਂਦੇ ਤੁਸੀਂ ਗੁਰੂਆ ਕੋਈ ਨਹੀਂ ਹਾਲ ਤੁਹਾਡਾ ਲੈ ਵੀ ਥੋੜ੍ਹੀ ਖਾਇਓ ਆਪਾਂ ਜਾਣਾ ਜੇ ਕਿਤੇ ਉਹ ਤਾਂ ਟਰੈਕਟਰ ਤੇ ਆਇਆ ਸੱਟ ਲਵਾਉਣੀ ਆ ਇੱਧਰ ਆ ਜਾ ਸੱਟ ਲਵਾਉਣੀ ਪੁੱਤ ਦੱਸ ਦੇਣੀ ਹੈ ਦੱਸ ਦੇਣੀ ਪੁੱਤ ਟਰੈਕਟਰ ਲਿਆਉਣਾ ਹੈ ਦੱਸ ਦੇਣੀ ਦੀ ਗਈ ਬੱਜਰ ਹੀ ਬੱਜਰ ਕਰਤਾ ਹੀ ਹੈ ਢੇਰ ਹੀ ਲਾ ਤੇ ਨਹੀਂ ਮੰਮੀ ਜਿਹੜੀ ਆ ਦੂਜੀ ਨਾ ਆਪਣੀ ਇੱਟਾਂ ਵਾਲੀ ਕੁੱਟਣੀ ਇਕੱਲੀ ਦੂਜੀ ਨਹੀਂ ਕੁੱਟਣੀ ਜਿਹੜੀ ਆ ਦੂਜੀ ਦਾ ਆਪਾਂ ਝਾਟੀ ਪੀਸ ਜਾਂਦੀ ਇਹਦਾ ਕੋਈ ਫਾਇਦਾ ਨਹੀਂ ਹੈ ਉਧਰੇ ਉਧਰੇ ਮਾਣੇ ਤੂੰ ਚੂਹੇ ਲੱਭਦੀ ਫਿਰਦੀ ਵੇ ਹੈ ਕਾਕੋ ਤੂੰ ਥੱਲੇ ਆਣਾ ਪੁੱਤ ਸੁਹਾਗੇ ਦੇ ਕਹਿੰਦੇ ਮੁੰਡੇ ਚਾਹ ਬਣਾਈ ਜਾਂਦੀ ਚਾਹ ਦਿਵਾਲੇ ਕੰਮ ਦੇ ਮੁੰਡੇ ਹੈ ਕਾਹਨੂੰ ਗੱਲਾਂ ਕਰੋ ਉਹ ਤੇਲ ਲੈ ਕੇ ਆਓ ਜਾਓ ਸਾਈਡ ਚ ਤੇਲ ਥੋੜਾ ਮਾਂ ਵੀ ਤੇਲ ਮੁੱਕੇ ਨਾ ਜਾਓ ਲੈ ਜ਼ੋਰ ਜਿਹਾ ਲੱਗਦਾ ਨਾ ਹੈ ਰੂਟਾ ਵੱਟਰ ਨਹੀਂ ਕਰਦਾ ਇਹਦਾ ਆਹੋ ਕਿੱਡਾ ਵਧੀਆ ਹੋ ਗਿਆ ਇੱਧਰੋਂ ਸਾਈਡ ਤੋਂ
ਨਾਲ ਜੀ ਤੇਰਾ ਸਿਰ ਦਾ ਬੂਟਾ ਦਾ बल्ले गोरी बल्ले कोवती बल्ले कोवती गया दूरों जो वेखी था ना उदो बड़ा स्वाद हों के बड़ी सौखी चढ़न दी है मैं दसन दिया पराई बापू रस्टबिन इधर पे मेरे हिसाब अड़दा नहीं है फिर नहीं बड़ी औखी दूरों सोहनी लगन डी ए दूरों सोहनी लगन डी हर मना मैं इतना इदा ही हुई हर मना क्यों ਜਿਹੜਾ ਜਿਹੜਾ ਮੈਂ ਮਸ਼ੀਨ ਫੜ ਲਈ ਇਹਨੇ ਤੇ ਬਾਈ ਕਿਹੜੇ ਦੋ ਵੀ ਨਹੀਂ ਆਏ ਇੱਕ ਦੋ ਆਪਣੇ ਬੰਦੇ ਮਾਮਾ ਸਾਰੇ ਇੱਥੇ ਵਾਪਸ पूरी वाद पूरी लाई पुत वाद पूरी कोई मैं कोई कमी पेश नहीं मैं पूरी वफादारी विखाई आप अज ने है चलो भी गैंग चलिए गैंग तुम तुम चाह चाहिए गैंग ने मेरा बेड कराता ओके रिपोर्ट गैंग पर सराने का नहीं गुलाब चेंज किए बाद तुम तरसना है दस दिन ही कितने चलिए सरपंच कितने लै भी मित्रा गल इदा आ गड्डिया आप खड़नी घर मनाली मां भी कितने आ मां भी बंदे नहीं देख डे मैं कि गुरुआ है गड्डिया धोता के लाती है जी ये खड़नी हरन वाली वरना ये खड़नी आप थार ना भीर ना दिखते नहीं बंदे कदे भी कितने जे लगते नहीं बंदे लै मित्र आज सब लगने की पार्टी कर नहीं बड़ा खादा मैं पट्टे पावा खवाया बापू सदन डे तू गड्डी दवाले फिर दूजे कुत्ते लपेट लपट दिंदे कितने क्या साले चलिए किसी नु नहीं पैन डे गल बन जाए लै जान मेन ख्याल उम्र हूटे पूरे हो गए अपने सही गल चंडीगढ़
ਚਲਾ ਕੋ ਕੋਣ ਜਾਂਦੇ ਪਤਾ ਗੁੱਸੇ ਨੂੰ ਜਾਣਦੇ ਆ ਜਾ ਉਹ ਤਾਂ ਲਫਾਫੇ ਚ ਪਾ ਰਿਹਾ ਮਾਸਾ ਯਾਰ ਓਏ ਆ ਜਾ ਫੇਰ ਆਊਗਾ ਆਇਆ ਤੇਰੀ ਦਾਲ ਲੱਭਾ ਕਿੱਥੇ ਪਈ ਆ ਤੇਰੀ ਦਾਲ ਲੱਭਾ ਨਹੀਂ ਕਿੱਥੇ ਆ ਗਿਆ ਕੀ ਪਤਾ ਜਾ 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 ਖਾਈ ਗਰਮ ਕਰਕੇ ਜਾ ਗਿਆ ਆ ਜਾ ਚਲੀ ਗੈਂਗ ਬੜੀ ਖੁਸ਼ ਕਿੱਡੀ ਗੈਂਗ ਵੇ ਮੈਂ ਤੇ ਨਹੀਂ ਉਹ ਕੈਸ਼ੀਅਰ ਬੈਠਾ ਮੇਰੇ ਪਿੱਛੇ ਆਇਓ ਸੁਪੰਜਾ ਮੇਰੇ ਪਿੱਛੇ ਬੜੇ ਖੁਸ਼ ਹੀ ਸਾਡੇ ਤੇ ਕੰਮ ਵੀ ਬੜਾ ਕੀਤਾ ਅੱਜ ਨਾ ਇਹਨਾਂ ਨੇ ਪਾਰਕ ਚੋਂ ਸਾਰਾ ਘਾਹ ਘੂ ਅਸੀਂ ਹੱਥੀਂ ਕੱਟਿਆ ਅੱਜ ਹਨਾ ਚਲ ਮੈਂ ਤੇ ਘੱਟ ਕੀਤਾ ਕੰਮ ਤੇ ਮਾਂ ਵੀਰ ਹੋਣਾਂ ਨੇ ਵਿਚਾਰਿਆਂ ਨੇ ਅੱਜ ਪੂਰੀ ਓਕੇ ਰਿਪੋਰਟ ਕਰਾਈ ਆ ਰਹਿ ਗਈ ਧੋਣ ਵਾਲੀ ਇੱਕ ਇਹਦੀ ਸਿਰੇ ਕਰਾਉਂਦੇ ਹਾਂ ਮਿੱਤਰਾ ਪਹੁੰਚ ਗਏ ਯਾਰ ਹੁਣੀ ਅੰਮ੍ਰਿਤਸਰ ਤੇ ਜਿਹੜਾ ਆਪਣੇ ਭਰਾ ਦਾ ਕੈਫੇ ਆ ਉਹ ਹੈਗਾ ਮਿੱਤਰੋ ਮਜੀਠਾ ਰੋਡ ਤੇ ਇਹ ਗੱਲ ਇਹ ਆ ਕਿ ਟ੍ਰੈਫਿਕ ਬਹੁਤ ਜ਼ਿਆਦਾ ਆ ਤੇ ਯਾਰ ਹੁਣੀ ਇੱਥੇ ਖਲੋਤੇ ਆ ਤੇ ਸਾਡੇ ਅਫਸਰ ਸੇਵਾ ਨਿਭਾਉਂਦੇ ਹੋਏ ਪੰਜਾਬ ਪੁਲਿਸ ਦੀ ਹੈ ਟ੍ਰੈਫਿਕ ਨੂੰ ਕੰਟਰੋਲ ਕਰਦੇ ਹੋਏ ਤੇ ਬਹੁਤ ਬਹੁਤ ਧੰਨਵਾਦ ਮਿੱਤਰ ਪਹੁੰਚ ਗਈ ਕੈਫੇ ਤੇ ਸਾਡੀ ਸਫਲ ਗੈਂਗ ਅੱਜ ਬਹੁਤ ਖੁਸ਼ ਆ ਹੈ ਉਹਨਾਂ ਨੂੰ ਰਿਕਸ਼ਾ ਦੀ ਪਾਰਟੀ ਤੇ ਲੈ ਕੇ ਆਇਆ ਹੈ ਲੈ ਵੀ ਰੌਣਕਾਂ ਲੱਗੀਆਂ ਪਈਆਂ ਕਿਤੇ ਕਾਹਨੂੰ ਗੱਲਾਂ ਆਈਆਂ ਪਈਆਂ ਏਦਾਂ ਵਾ ਇੱਥੇ ਕੈਫੇ ਦੇ ਵਿੱਚ ਮੈਂ ਇੱਕ ਦਿਨ ਚੀਜ਼ਾਂ ਵੇਖ ਕੇ ਗਿਆ ਮੈਂ ਹੋ ਕੇ ਗਿਆ ਅੱਗੇ ਇੱਕ ਦਿਨ ਤਾਂ ਕਰਕੇ ਮੈਂ ਆਪਣੇ ਨਾਲ ਦੇ ਨਾਲ ਲੈ ਕੇ ਆਇਆ ਇੱਥੇ ਚੀਜ਼ਾਂ ਇੱਥੇ ਇਹੋ ਜਿਹੀਆਂ ਵੇਖ ਕੇ ਗਿਆ ਨਾ ਮੇਰੇ ਹਿਸਾਬ ਨਾਲ ਅੰਮ੍ਰਿਤਸਰ ਹਰਮਨ ਹੈ ਨਹੀਂ ਨਾ ਹੋਰ ਜਿਹੜੀ ਇੱਕ ਪ੍ਰਾਈਵੇਸੀ ਚੀਜ਼ ਆਪਾਂ ਵੇਖੀ ਨਾ ਦਿਨ ਉਹ ਸਭ ਤੋਂ ਘੈਂਟ ਚੀਜ਼ ਲੱਗੀ ਹੈ ਕਿ ਜੇ ਘਰਦਿਆਂ ਘੁਰਦਿਆਂ ਨੇ ਜੇ ਕਿਤੇ ਆਉਣਾ ਹੋਵੇ ਨਾ ਬੰਦੇ ਨੇ ਸਰਪੰਚ ਨਹੀਂ ਕਰੀ ਜਾਂਦੇ ਇਹਨੂੰ ਕਿ ਅਜੇ ਵਾਪਸ ਗਲਤ ਨਹੀਂ ਬਣੇ ਉਹਨਾਂ ਨੇ ਗਲਤ ਮੁੜ ਗਏ ਉਹ ਵਾਪਸ ਮੁੜ ਗਏ ਲੈ ਵੀ ਮਿੱਤਰੋ ਪਹੁੰਚ ਗਏ ਯਾਰ ਨਹੀਂ ਸਟੋਨ ਸਟੋਨ ਪਹੁੰਚ ਗਏ ਹੈ ਲਾ ਵੀ ਸਨੀ ਪਾਸ ਸਾਈਡ ਤੇ ਇੱਧਰ ਲਾ ਦੇ ਆ ਪਾਸੇ ਆਹ ਜਗ੍ਹਾ ਦੀ ਮੈਂ ਗੱਲ ਕਰਦਾ ਹਾਂ ਤੇ ਕਰੋ ਚੈੱਕ ਮਾੜਾ ਜਿਹਾ ਆਹ ਸਾਡੇ ਭਰਾ ਦਾ ਜੇ ਹੈ ਮੁਬਾਰਕਾਂ ਭਰਾ ਨੂੰ ਬਹੁਤ ਬਹੁਤ ਐਡੀ ਸੋਹਣੀ ਚੀਜ਼ ਖੋਲਤੀ ਹੈ ਸਤਾਰ ਜੀ ਸੌਣ ਲੱਗੇ ਇੱਕ ਚੀਜ਼ ਦਿਲੋਂ ਕਹਿਣ ਲੱਗਾ ਆਹ ਜਿਹੜੀ ਚੀਜ਼ ਬਣਾਈ ਨਾ ਆਹ ਜਿਹੜਾ ਤੁਸੀਂ ਚੀਜ਼ ਬਣਾ ਦੀ ਵੱਖਰੇ ਵਾਸਤੇ ਮੈਨੂੰ ਇਹ ਚੀਜ਼ ਸਭ ਤੋਂ ਘੈਂਟ ਲੱਗੀ ਆ ਮੈਂ ਸਰਪੰਚ ਨਾਲ ਲੈ ਕੇ ਆਇਆ ਮੈਂ ਕਿਹਾ ਕਿ ਤੁਹਾਡੇ ਕੰਮ ਦੀ ਚੀਜ਼ ਜੇ ਸਾਰਾ ਚੀਜ਼ ਜਾਂਦਾ ਹੀ ਹੈਂ ਇੱਥੋਂ ਖਾਓ ਪੀਓ ਜੇ ਲੇਟ ਹੋ ਗਿਆ ਤਾਂ ਉੱਥੇ ਰੂਮ ਜਾ ਕੇ ਸੌ ਜਾਓ ਹੈਂ ਹਾਂ ਜੇ ਲੇਟ ਹੋ ਗਿਆ ਦੂਰ ਜਾਣ ਦੀ ਵੀ ਲੋੜ ਨਹੀਂ ਉੱਤੇ ਇੱਕ ਹੋਰ ਚੀਜ਼ ਆ ਇਹ ਗਰਮੀ 'ਚ ਆਪਣੇ ਬੜਾ ਕੰਮ ਆਉਣਾ ਜੇ ਪੂਲੀ ਵੀ ਹੈਗਾ ਜੀ ਪੂਲੀ ਵੀ ਹੈਗਾ ਜੀ ਆਹ ਤੈਨੂੰ ਪੂਲ ਖਾ ਕੇ ਲਈਏ ਆਹ ਤਾਂ ਰੂਮ ਖਾ ਕੇ ਲਿਆਉਣਾ ਆ ਜਾ ਬਹੁਤ ਹੀ ਜ਼ਿਆਦਾ ਪਿਆਰੀ ਚੀਜ਼ ਬਣੀ ਆ ਰੂਮ ਵੀ ਜੇ ਰੈਸਟੋਰੈਂਟ ਵੀ ਜੇ ਕਿਸੇ ਨੇ ਪਾਰਟੀ ਕਰਨੀ ਹੋਵੇ ਇੱਥੇ ਕਰੋ ਚੈੱਕ ਹੈ ਬਰਥਡੇ ਸ਼ਰਡੇ ਮਨਾਉਣਾ ਹੋਇਆ ਤਾਂ ਕਰ ਲਿਓ ਭਰਾ ਨਾਲ ਕੰਟੈਕਟ ਮੇਰਾ ਨਾਂ ਲੈ ਦਿਓ ਵੀਰ ਕੋ ਆ ਕੇ ਜਾਣ ਤੰਗ ਕਰਨੀ ਭਰਾ ਦੀ ਚੈੱਕ ਕਰੋ ਤੁਸੀਂ ਉਹ ਸਾਹਮਣੇ ਉੱਧਰ ਪੂਲ ਜੇ ਉੱਧਰ ਕਿ ਭਰਾਵਾਂ ਦੀ ਪਾਰਟੀ ਚੱਲਣ ਡੀ ਅਤੇ ਆਹ ਵੀ ਬਾਹਰ ਬਹਿਣ ਨੂੰ ਜਗ੍ਹਾ ਬਹੁਤ ਸੋਹਣੀ ਬਣੀ ਹੈ ਅਤੇ ਜਿਹੜੀ ਗੱਲ ਮੈਂ ਸਰਪੰਚ ਨੂੰ ਕਹਿਣ ਡਿਆ ਕਿ ਜੇ ਕਿਤੇ ਖਾ ਪੀ ਕੇ ਬੰਦਾ ਜ਼ਿਆਦਾ ਲੇਹ ਲੂੜ ਲਵੇ ਕਿਤੇ ਪੈਗ ਸ਼ੈਗ ਲੱਗ ਜੇ ਬੰਦੇ ਦਾ ਨਾਲ ਹੀ ਰੂਮ ਖਿਲਾ ਸਕਦੇ ਤੁਸੀਂ ਹੈਂ ਹੈਂ ਆਹ ਚੀਜ਼ ਮੈਨੂੰ ਸਭ ਤੋਂ ਪਿਆਰੀ ਚੀਜ਼ ਲੱਗੀ ਆ ਅਤੇ ਜਿੱਦਾਂ ਪਰਿਵਾਰ ਨੇ ਵੀ ਆਉਣਾ ਹੋਵੇ ਨਾ ਤਾਂ ਬੰਦਾ ਆਪਣਾ ਸੈਪਰੇਟ ਬਹਿ ਕੇ ਬੰਦਾ ਖਾ ਪੀ ਸਕਦਾ ਅਤੇ ਸਭ ਤੋਂ ਵਧੀਆ ਗੱਲ ਜਿਹੜੀ ਲੱਗੀ ਆ ਹਰ ਬੰਦਾ ਰੂਮ ਚੈੱਕ ਕਰਾਓ ਭਾਅ ਜੀ ਤੁਸੀਂ ਠੱਜ ਕੀਤਾ ਜੀ ਇੱਧਰ ਨਹੀਂ ਓਕੇ ਰਿਪੋਰਟ ਹੈ ਮੈਂ ਵੀ ਮਿੱਤਰ ਨਾ ਮੈਂ ਵੀ ਅੰਮ੍ਰਿਤਸਰ ਵਾਲਿਓ ਆਪਣੇ ਸ਼ਹਿਰ 'ਚ ਵੀ ਆਹ ਚੀਜ਼ ਹੈਗੀ ਜੀ ਹੈਂ ਕਿਉਂ ਸਰਪੰਚ ਹੱਸੀ ਜਾਂਦਾ ਉਧਰ ਵੇ ਇਹ ਬੜਾ ਤੈਨੂੰ ਕਿਉਂ ਵਿਖਾਇਆ ਵਾ ਕਿ ਜੇ ਰਾਤ ਪਤਾ ਕਿਤੇ ਹਨੇਰਾ ਜੇ ਨਾ ਕਿਤੇ ਘਰ ਦੇ ਬੂਹਾ ਨਾ ਖੋਲ੍ਹ ਤਾਂ ਇੱਥੇ ਆ ਕੇ ਤੂੰ ਸੌਂ ਸਕਦਾ ਹੈਂ ਆਪਣੀ ਆਪਣੀ ਚੀਜ਼ ਗੱਲ ਮੁੱਕਦੀ ਆ ਆਪਣੀ ਚੀਜ਼ ਤਾਂ ਵਧਦਾ ਹੁੰਦਾ ਨਾ ਆ ਜਾ ਤੂੰ ਤੇਰੇ ਕੰਮ ਦੀ ਚੀਜ਼ ਨਹੀਂ ਇੱਥੇ ਪਾਰਟੀ ਕਹਿੰਦਾ ਨਜ਼ਾਰਾ ਆਉਣਾ ਜੀ ਮੇਰੇ ਜਨਮਦਿਨ ਵਾਲਾ ਅਗਲੇ ਮਹੀਨੇ ਬਾਬਾ ਸੁੱਖ ਰੱਖੇ ਆਪਾਂ ਨਿਗਾ ਦਾ ਫੰਕਸ਼ਨ ਇੱਥੇ ਕਰ ਲਾਂਗੇ ਉਹਨਾਂ ਜਦੋਂ ਤਿਆਰ ਹੋ ਜੂਗਾ ਨਾ ਰਾਤ ਨੀ ਦੇਖੀ ਇੱਥੇ ਇੱਕ ਆਪਾਂ ਜਗਾੜੇ ਤਾਂ ਦੱਸੋ ਉਹ ਜੇ ਬਣਦੀ ਗੱਲ ਤਾਂ ਉਹ ਚੈੱਕ ਕਰੋ ਮੈਂ ਨਾ ਕੱਲ ਨੂੰ ਗੱਲਾਂ ਹੁੰਦੀਆਂ ਉਸਤਾਦ ਜੀ ਕਿਤੇ ਹੁੰਦੀਆਂ ਗਰਮੀਆਂ ਤੇ ਹੁਣ ਪੂਲ ਚ ਪਾਣੀ ਛਡਾਇਆ ਹੋਣਾ ਗਰਮੀ ਬਹੁਤ ਆਨੰਦ ਲਵਾਂਗੇ ਆਪਾਂ ਨਾਲੇ ਹੋਰ ਇੱਕ ਚੀਜ਼ ਤਿਆਰ ਹੋ ਜਾਣੀਆਂ ਉਦਾਂ ਹਨਾ ਕਿਆ ਬਾਤ ਹੋਈ ਪਈ ਉਸਤਾਦ ਜੀ ਰਾਤ ਲੱਗ ਵੀ ਜ਼ਿਆਦਾ ਘੈਂਟ ਹਨਾ ਦੇ ਨਾਲ ਹਨਾ ਲਾਈਟਿੰਗ ਲੂਟਿੰਗ ਕਰਕੇ ਠੀਕ ਹੈ ਨਾ ਬੜੀ ਘੈਂਟ ਚੀਜ਼ ਆ ਜਦੋਂ ਜ਼ਿਆਦਾ ਮੈਂ ਠੀਕ ਕਰੂੰ ਘਰਦਿਆਂ ਨਾਲ ਆ ਕੇ ਵੇਖਿਓ ਜਾਂ ਪਾਰਟੀ ਪੁਰਟੀ ਕਰਨੀ ਹੈ ਨਾ ਆਹੜੇ ਰੂਮ ਬਣੇ ਨਾ ਆਹੜੇ ਸੈਪਰੇਟ ਬਣੇ ਆ ਇਹ ਬੜੀ ਘੈਂਟ ਚੀਜ਼ ਆ ਇੱਥੇ ਬਾਰ ਬੁਰ ਬਣਿਆ ਓਕੇ ਰਿਪੋਰਟ ਉੱਤੇ ਬੜੀ ਘੈਂਟ ਚੀਜ਼ ਬਣੀ ਆ ਅਸੀਂ ਬਰਥਡੇ ਦੀ ਪਾਰਟੀ ਕਰਾਂਗੇ ਨਿੱਕੀ ਜੀ ਇੱਥੇ ਆਪਣੇ ਆਪਣੇ ਬੰਦਿਆਂ ਦੀ ਨਾ ਆਪਣੀ ਗੈਂਗ ਦੀ ਕਿਉਂ ਸਰਪੰਚ ਆ
ਕਹਿਣ ਬੜੀਆਂ ਜੀ ਬਹੁਤ ਸੋਹਣੀ ਮੈਂ ਤਾਂ ਇਹਨੂੰ ਕਿਹਾ ਮੈਂ ਤੈਨੂੰ ਕਿਤੇ ਵਧੀਆ ਜਗ੍ਹਾ ਤੇ ਖੜੂੰਗਾ ਅੱਜ ਤਾਂ ਇਹਨੂੰ ਮੈਂ ਲੈ ਕੇ ਆਇਆ ਸਿਰ ਦੀ ਗੱਡੀ ਨੂੰ ਤੇ ਕਮਲੇ ਪਏ ਬੰਦੇ ਅੱਡੇ ਮੈਂ ਵੀ ਮਿੱਤਰਾਂ ਦਾ ਨੇ ਕੋਈ ਚੀਜ਼ ਚੈੱਕ ਕਰਨ ਸਾਡੇ ਬੰਦੇ ਸਾਰੇ ਸੱਜ ਕੇ ਬੈਠੇ ਇੱਧਰ ਹੈ ਮੈਂ ਤਾਂ ਦੇਖਣ ਵੱਖ 'ਚ ਲੱਗਿਆ ਸੀ ਗਾੜ ਪਾਣੀ ਕਿਆ ਪਤਾ ਹੀ ਪਈਆਂ ਹੋਰ ਭਾਜੀ ਠੀਕ ਠਾਕ ਜੀ ਮੈਂ ਵੀ ਬੰਦੇ ਸਾਡੇ ਤੇ ਬੈਠੇ ਸੱਜ ਕੇ ਸਣੀ ਪੂਰੇ ਹੈ ਓਕੇ ਰਿਪੋਰਟ ਹਾਂ ਮੰਨੇ ਉਹ ਤੇਰਾ ਭੜਾ ਜੇ ਪਾਤੀ ਐਂਟਰੀਆਂ ਚਲੀਏ ਪਿੰਡ ਨੂੰ ਸਰਪੰਚ ਗੋਰੀ ਤੇ ਦਵਾ ਲਾਉਣ ਡਿਆ ਮਿੱਤਰਾ ਚਲੀਏ ਪਿੰਡ ਨੂੰ ਜਾ ਜੀ ਦੋ ਛੁੱਟੀ ਫਿਰ ਚਲੋ ਠੀਕ ਹੈ ਮਿਲਦੇ ਹਾਂ ਕਿਸੇ ਦਿਨ ਹੈ ਅਸੀਂ ਤਾਂ ਆਉਂਦੇ ਜਾਂਦੇ ਰਿਹਾ ਕਰਨਾ ਸਾਡੇ ਭਰਾ ਨੇ ਬੜੀ ਘੈਂਟ ਚੀਜ਼ ਖੋਲਤੀ ਥੈਂਕ ਯੂ ਭਰਾ ਮਤਲਬ ਕਿ ਚਲੋ ਸਭ ਤੋਂ ਘੈਂਟ ਚੀਜ਼ ਲੱਗੀ ਉਹ ਜਿਹੜੀ ਆਪਾਂ ਝੋਪੜੀਆਂ ਬਣਾਈਆਂ ਮੈਂ ਝੋਪੜੀਆਂ ਦਾ ਵੈਸੇ ਬੜਾ ਸੀਨ ਮੈਂ ਘਰ ਵੀ ਆਪਣੀ ਕੋਠੀ ਪਾਉਂਦੇ ਮੈਂ ਵੀ ਝੋਪੜੀਆਂ ਮੈਂ ਕੀਤਾ ਜਗਾੜ ਜੇ ਵੈਸੇ ਇਹਨੂੰ ਬੜੀਆਂ ਪਸੰਦ ਆ ਭਾਈ ਚੱਲੀਏ ਘਰ ਕੋ ਨੀਂਦਾਂ ਆਉਣ ਡੀਆਂ ਜੀ ਮੇਰਾ ਤਾਂ ਜੀ ਕਰਦਾ ਇੱਥੇ ਰੂਮ ਲੈ ਕੇ ਸੋਚਦੇ ਭੁੱਖ ਮੈਨੂੰ ਇੱਕ ਰੋਟੀ ਦੀ ਕੋਈ ਚਿਕਨ ਨਾਲ ਬਹੁਤ ਲੇੜਾਂ ਮਾਰ ਲਈਆਂ ਸੀ ਤਿੰਨ ਚਾਰ ਮਲੇਟੀਆਂ ਪਾ ਜਾਣਾ ਗੈਂਗ ਆਪਣੀ ਉੱਥੇ ਸੌਣ ਫਿਰਦੀ ਤੈਨੂੰ ਸਹੀ ਗੱਲ ਦੱਸਾਂ ਨਾ ਰੂਮ ਚਾਹੀਦੇ ਸੀ ਤੇ ਮੈਂ ਚੱਲੀ ਘਰ ਨੂੰ ਲਾਗੇ ਵਾਲੇ ਬੰਦੇ ਬੈਠੇ ਬੰਦਾ ਸੰਗਦਾ ਭਾਵੇਂ ਨਾ ਹੀ ਵੇਖਣ ਡਿਆ ਸਹੀ ਗੱਲ ਹੈ ਨਹੀਂ ਉਹ ਚੀਜ਼ ਬੜੀ ਘੈਂਟ ਲੱਗੀ ਬਾਕੀ ਕੋਈ ਗੱਲ ਹੁੰਦੀ ਮੇਨ ਮੁੱਕਦੀ ਫੂਡ ਦੀ ਫੂਡ ਓਕੇ ਰਿਪੋਰਟ ਚੰਗਾ ਵੀ ਮਿੱਤਰੋ ਪਹੁੰਚ ਗਈ ਯਾਰ ਨਹੀਂ ਘਰੇ ਇੱਧਰ ਵੇਖ ਕੇ ਤਾਂ ਲਾਗੋ ਨਹੀਂ ਲੜਿਆ ਹੈ ਇਹਦਾ ਵੀ ਇੱਥੇ ਸੌਂਦਰ ਉੱਦਾਂ ਹੀ ਮੋਇਨਾ ਕਰਨ ਡਿਆ ਹੈ ਇੱਧਰ ਪਾਣੀ ਲਿਆਦੇ ਪੀਣ ਸ਼ੇਕਰ ਧੋਤੇ ਬੜਾ ਹੋਏ ਪ੍ਰੋਟੀਨ ਹਾਂ ਪ੍ਰੋਟੀਨ ਮਾੜਾ ਇੰਨੀ ਪ੍ਰੋਟੀਨ ਨਹੀਂ ਪੀਣਾ ਧੋਤੇ ਮਾੜਾ ਜਿਹਾ ਦਿਲ ਕੀਤਾ ਭੁੱਖ ਲੱਗੂ ਹੋਰ ਪੀ ਲੂੰਗਾ ਨਾ ਮੈਂ ਤਾਂ ਭੁੱਖ ਨਹੀਂ ਹੋਈ ਓਕੇ ਰਿਪੋਰਟ ਹੋਇਆ ਲੇੜਾਂ ਵੱਜੀਆਂ ਪਈਆਂ ਪੂਰੀਆਂ ਕੋਕੋ ਜਿਹਾ ਬਾਬੂ ਲਾ ਕੇ ਸੋਤਾ ਬਾਬੂ ਲਾ ਕੇ ਹਾਂ ਵੀ ਅਲੱਗ ਅੰਦਰ ਸੌਂ ਲਾ ਮੈਂ ਪੈਂਤਾ ਨਹੀਂ ਜਾਂਦਾ ਬਾਹਰ ਰਾਖੀ ਤਾਂ ਕਰਨੀ ਨੀ ਰਾਖੀ ਤੇ ਪ੍ਰਧਾਨ ਕਰੂ ਪੂਰੀ ਹੈ ਭੈਂਤਰ ਓਏ ਇੱਥੇ ਸੌਣਾ ਨਹੀਂ ਨਹੀਂ ਲੈ ਤੇਰੇ ਕੋਲ ਮਾਮਾ ਜਾਂਦਾ ਨੀ ਮਿੱਤਰੋ ਮਿਲਦੇ ਆ ਸਵੇਰੇ ਨਵੇਂ ਵਲੌਗ ਦੇ ਨਾਲ ਅਤੇ ਸਵੇਰੇ ਬਣਾਉਂਦੇ ਹਾਂ ਸ਼ਾਇਦ ਟੂ ਤਿੰਨ ਵਾਲਾ ਵਲੌਗ ਬਣ ਗਿਆ ਸਵੇਰੇ ਅੱਜ ਬੈਠੇ ਸੀ ਇੱਥੇ ਕੈਫੇ ਦੇ ਵੀ ਅਤੇ ਸਲਾਹ ਕਰਨ ਡੇ ਵੀ ਸਵੇਰੇ ਜਾਂ ਤਾਂ ਐਕਸ਼ੂਵੀ ਦਾ ਕੰਮ ਕਰਵਾ ਕੇ ਜਾਵਾਂਗੇ ਵੀ ਐਕਸ਼ੂਵੀ ਦੀ ਬਹੁਤ ਜ਼ਿਆਦਾ ਡਿਮਾਂਡ ਆਉਣ ਡੀ ਬਈ ਐਕਸ਼ੂਵੀ ਨੂੰ ਮੋਡੀਫਾਈ ਕਰਾਓ ਐਕਸ਼ੂਵੀ ਦਾ ਵੀ ਕੋਈ ਕੰਮ ਕਰਵਾਓ ਹੈ ਨਾ ਅਤੇ ਜਾਂ ਤਾਂ ਉਹ ਕਰਵਾਵਾਂਗੇ ਅਤੇ ਜਾਂ ਫਿਰ ਟੋਚਣ ਵਾਲਾ ਵਲੌਗ ਕੱਢਾਂਗੇ ਜੇ ਹੋਰ ਕੋਈ ਕੰਮ ਨਾ ਪਿਆ ਤਾਂ ਕਈ ਵਾਰ ਹੁਣ ਘਰ ਮਿਸਤਰੀ ਲੱਗੇਗਾ ਕਿ ਨਾ ਕੋਈ ਨਾ ਕੋਈ ਕੰਮ ਪੈ ਜਾਂਦਾ ਹਨਾ ਅਖੀਰ ਚਲਾ ਆਹ ਕਰ ਲਈਏ ਬਾਕੀ ਕੰਮ ਕੱਲ੍ਹ ਨੂੰ ਕਰ ਲਾਂਗੇ ਜਾਂ ਉਹ ਕਰ ਲਾਂਗੇ ਹੈ ਨਾ ਅਤੇ ਬਾਬਾ ਸੁੱਖ ਰੱਖੇ ਅਤੇ ਕੱਲ੍ਹ ਨੂੰ ਟੋਚਣ ਵਾਲਾ ਕੱਟਾ ਕੱਟੀ ਜ਼ਰੂਰ ਕੱਢਾਂਗੇ ਹੈ ਨਾ ਅਤੇ ਬਾਕੀ ਮੇਰੀ ਜਾਣ ਵਲੌਗ ਤੁਸੀਂ ਵੇਖ ਲੈਂਦੇ ਜੀ ਅਤੇ ਸਭ ਤੋਂ ਜਿਹੜੀ ਵੱਡੀ ਗੱਲ ਆ ਕਿ 500 ਕੇ ਪੂਰੇ ਹੋ ਗਏ ਆ ਅਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਅਤੇ ਜਿਨ੍ਹਾਂ ਨੇ ਰਲ ਮਿਲ ਕੇ ਇਸ ਤੱਕ ਤੁਸੀਂ ਸਾਥ ਦਿੱਤਾ ਹੈ ਨਾ ਮੈਂ ਵਲੌਗ ਬਣਾਉਂਦਾ ਕਦੀ ਸੋਚਿਆ ਨਹੀਂ ਹੈ ਨਾ ਡੇਢ ਦੋ ਸਾਲ ਪਹਿਲਾਂ ਚੈਨਲ ਬਣਾਇਆ ਫਿਰ 6 ਮਹੀਨੇ ਪਹਿਲਾਂ ਮਤਲਬ ਕਿ ਇਸੇ ਸਾਲ ਦੇ ਸਟਾਰਟਿੰਗ ਦੇ ਵਿੱਚ ਜਨਵਰੀ ਸ਼ੁਰੂ ਕੀਤੇ ਫਿਰ ਵਿੱਚੋਂ ਮਹੀਨਾ ਦੋ ਮਹੀਨੇ ਬੰਦ ਕਰਤੇ ਫਿਰ ਮਹੀਨਾ ਦੋ ਮਹੀਨੇ ਚਲਾ ਕੇ ਫਿਰ ਬੰਦ ਕਰਦੇ ਹੁਣ ਫਿਰ ਮਹੀਨਾ ਕੁ ਹੋਇਆ
फिर हम रैगूलर पाने शुरू किए है ना। तो बाकी अपने तो हम कोशिश करी जाने है ना कि रोज़ डेली कंटेंट जो भी जिंदगी करीदा वो तेरे शेयर कर लीजिए तो वो चीज़ चंकी लगती है तो आप भी बनाई जाने है ना। तो बाकी जाने मेरी मैं जो वह बैठा मैं ढेर कमेंट जरूर पढ़ दिना तो कमेंट पढ़ के लाइक भी कर दिना कि तुम पता लग जाए कि मैं ढेर कमेंट पढ़ लिया है ना। तो उन्होंने जोड़े कमेंट जिन्हें कमेंटा एक सवालों के तौर पर मैं कमेंट कई बच्चों मिलते हैं तो मैं उन्होंने जवाब जरूर दिना हाँ है ना कि जी चीज़ तो किसी ना किसी कुछ सीखने मिले जो मेरी जिंदगी का वो चीज़ का तजर्बा हो है ना वो मैं तेरे जरूर शेयर कर दिना। तो बाकी जो वेले होंगे जी ब्लॉग तो वेख लेंगे जी स्नैपचैट पर भी गेड़ा मारा करो वो भी एक मिनी ब्लॉग आ वो की होंगे कि तुम डेली जिदा कल जो ब्लॉग आना है ना वो पहला अपडेट मिल जाती है कि ना कि कई आइडिया हो जाता कल कि चीज़ आने वाली है ना। तो होर भी उसे बहुत चीज़ा पाते रही जिदा जी निकी निकी स्टोरियां बना के जो अपने कैप्शन लिख के पाते रही है ना वो चीज़ यूट्यूब तो नहीं होंगी तो इंस्टाग्राम से दो चार वीडियो वधिया वधिया फोटोशूट जिदा करते रही है ना वो कंटेंट पा दीदा वा तो उस चीज़ का भी मैं स्क्रीनशॉट जो हूँ ब्लॉग खत्म हों पिछे पाए हुए है ना कि स्नैपचैट का भी इंस्टाग्राम का भी कि कोई फेक अकाउंट उन्होंने फॉलो कर रखे है ना रियल अकाउंट पर पाए आ तो सो मेरी जान उ भी फॉलो कर सकते तुम है ना भरा जिदा इतने तुम चंकी नेरी ठाली है ना डेढ़ साल ची पांच सौ के करते अपने लिए बहुत वही गल है कि हली भावे गल छोटी हो पर आप जी चीज़ सोची ना जो वो अपने को जाए तो फिर अपनी जो गल वी होंगी है तो मेरे लिए गल वी है तो सो मेरी जान बाकी मिलते हैं कल नवे ब्लॉग के नाल करते हैं गल्लां बातें तो बाय बाय जींदे वादे नज़ारे लो।